मान रिजॉर्ट्स मैरिज पैलेस जो कि हमड़ा रोड सिधवा बेट तहसील जगराऊं जिला लुधियाना विखे स्थित है। इत्थे कैटरिंग का खास प्रबंध है तो इस दे नाल विआह शादियां पार्टियां अते हर तरह के प्रोग्राम बहुत ही वधिया तरीके नाल कीते जांदे हन। बीते दिन ही साडी पंजाब प्लस दी टीम ने दौरा किया। पेश है एक रिपोर्ट। ਹੁਣ ਅਸੀਂ ਬੈਠੇ ਹਾਂ ਸਿੰਧਵਾ ਵਿਖੇ ਜਿਹੜਾ ਕਿ ਮਾਨ ਪੈਲਸ ਹੈ ਔਰ ਇਹ ਇੱਕ ਐਸਾ ਸਮਾਜ ਸੇਵੀ ਪਰਿਵਾਰ ਹੈ ਜਿਹੜਾ ਆਪਦੇ ਭਲੇ ਦਾ ਨਹੀਂ ਬਲਕਿ ਸਾਰੀ ਸ੍ਰਿਸ਼ਟੀ ਦੇ ਭਲਾ ਚਾਹੁੰਦਾ ਔਰ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਹਰ ਸਾਲ ਇਹ ਕੋਈ ਨਾ ਕੋਈ ਨਵੀਂ ਕ੍ਰੀਏਟਿਵਨੈਸ ਜਿਹੜੀ ਹੈਗੀ ਕਰਦੇ ਆ ਔਰ ਉਸੇ ਦੇ ਤਹਿਤ ਇਸ ਸਾਲ ਵੀ ਇਹ 18 ਤਰੀਕ ਨੂੰ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇੱਕ ਐਸਾ ਕੈਂਪ ਲਾ ਰਹੇ ਨੇ। ਵੀਰ ਜੀ, ਕਿਵੇਂ ਤੁਹਾਡੇ ਮਨ 'ਚ ਆਇਆ ਕਿ ਬਜ਼ੁਰਗਾਂ ਦੀ ਜਿਹੜੀ ਯਾਦ ਹੈ ਉਹ ਇਨਸਟੈਡ ਆਫ ਕਿ ਆਪਾਂ ਇੱਥੇ ਸ਼ੋਰ ਸ਼ਰਾਬੇ ਕਰਕੇ ਔਰ ਲੋਕਾਂ ਨੂੰ ਜਿਹੜਾ ਹੈਗਾ ਕਰਕੇ ਉਹਦੀ ਥਾਂ ਦੇ ਉੱਤੇ ਇੱਕ ਐਸਾ ਪੁੰਨ ਦਾ ਕੰਮ ਸੋਚੀਏ, ਕਿਵੇਂ ਤੁਹਾਡੇ ਮਨ 'ਚ ਆਇਆ? ਸਾਡੇ ਮਨ 'ਚ ਇਹੋ ਆਇਆ, ਪਹਿਲਾਂ ਸੁਣਦੇ ਸਰੋਤਿਆਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਆਪਦੇ ਲਈ ਔਰ ਇਹ ਪਹਿਲਾਂ ਸਭ ਤੋਂ ਬਸ ਇਸ ਚੈਨਲ ਦਾ ਸਭ ਤੋਂ ਪਹਿਲਾਂ ਅਸੀਂ ਪੰਜ ਬ੍ਰਦਰ ਸਾਡੇ ਜੋ ਮਾਂ ਬਾਪ ਦੀ ਸੇਵਾ ਲਈ ਇੱਕ ਬ੍ਰਦਰ ਸਾਡਾ ਇੱਥੇ ਹੁੰਦਾ ਹੀ ਆ ਮਾਂ ਬਾਪ ਦੀ ਸੇਵਾ ਵਾਸਤੇ। ਸਾਡੇ ਫਾਦਰ ਸੀ ਪੁਲਿਸ ਦੇ ਵਿੱਚ, ਥਾਣੇਦਾਰ ਰਿਟਾਇਰ ਸੀ ਪੁਲਿਸ ਦੇ ਵਿੱਚੋਂ, ਜਿਨ੍ਹਾਂ ਨੇ ਪਹਿਲਾਂ ਵੀ ਪਿੰਡ ਦੇ ਵਿੱਚ ਵੀ ਸੇਵਾ ਬਹੁਤ ਕਰਾਈ ਆ। ਅਤੇ ਅਸੀਂ ਸਾਰੇ ਬੰਦੇ ਸੋਚਿਆ ਵੀ ਕਿਉਂ ਨਾ ਕਿ ਫਾਦਰ ਸਾਹਿਬ ਦੀ ਯਾਦ ਦੇ ਵਿੱਚ, ਯਾਦ ਨੂੰ ਤਾਜ਼ਾ ਕਰਦੇ, ਅੱਖਾਂ ਦਾ ਕੈਂਪ ਮੇਰੇ ਵੱਡੇ ਭਾਈ ਸਾਹਿਬ ਨੇ ਉਹਨਾਂ ਦੀ ਹਿੰਮਤ ਸਦਕਾ ਜੋ ਵੀ ਹੈ, ਅਸੀਂ ਪਹਿਲਾਂ ਫਾਦਰ ਬਾਅਦ 'ਚ ਸਾਡੇ ਵੱਡੇ ਭਾਈ ਸਾਹਿਬ, ਕਿਉਂਕਿ ਜਿਵੇਂ ਸਾਡੇ ਉਹਦੇ ਵੱਡੇ ਭਾਈ ਸਾਹਿਬ ਦੇ ਨਾਲ ਔਰ ਪਰਿਵਾਰ ਦੇ ਹਿਸਾਬ, ਸਾਡੀ ਮਾਤਾ ਜੀ ਮਨਜੀਤ ਕੌਰ ਦੇ ਹਿਸਾਬ ਦੇ ਨਾਲ ਵੱਡੇ ਭਾਈ ਸਾਹਿਬ ਦੇ ਬੇਟੇ ਆ ਹਰਪ੍ਰੀਤ ਸਿੰਘ ਮਾਨ, ਉਹ ਵੀ ਡਾਕਟਰ, ਵੱਡੇ ਭਾਈ ਸਾਹਿਬ ਦਾ ਨਾਂ ਦਵਿੰਦਰ ਸਿੰਘ ਮਾਨ, ਉਹਨਾਂ ਸਹਿਯੋਗ ਸਦਕਾ ਅੱਖਾਂ ਦਾ ਕੈਂਪ ਸਿਧਵਾ ਬੇਟ ਮਾਰਸ ਔਰ ਮੈਰਿਜ ਪੈਲਸ ਦੇ ਵਿੱਚ ਡਾਕਟਰ ਰਮੇਸ਼ ਸਿੰਘ ਜਿਹੜੇ ਯੋਧਾ ਮਸੂਰਾਂ ਉਹਨਾਂ ਦਾ, ਹਾਂਜੀ ਉਹਨਾਂ ਦੀ ਬੇਟੀ ਇੱਕ ਹਰਲੀਨ, ਡਾਕਟਰ ਹਰਲੀਨ ਕੌਰ ਵੀ ਆ, ਸਰਦਾਰ ਦਵਿੰਦਰ ਸਿੰਘ ਦੀ ਬੇਟੀ ਮੇਰੀ ਭਤੀਜੀ, ਉਹ ਵੀ ਆਰਮੀ ਦੇ ਵਿੱਚ ਡਾਕਟਰ ਆ ਅਮੈਰੀਕਾ ਦੇ ਵਿੱਚ। ਇਸ ਕਰਕੇ ਭਾਈ ਸਾਹਿਬ ਨੇ ਸੋਚਿਆ ਵੀ ਅਸੀਂ ਭਾਪਾ ਜੀ ਦੀ ਯਾਦ ਦੇ ਵਿੱਚ, ਫਾਦਰ ਸਾਹਿਬ ਦੀ ਯਾਦ ਦੇ ਵਿੱਚ ਅੱਖਾਂ ਦਾ ਕੈਂਪ ਲਵਾਈਏ ਅਸੀਂ, ਅਤੇ ਲੈਂਜ ਵੀ ਪਵਾਈਏ ਵੀ ਜੋ ਹੋ ਸਕਿਆ ਅਸੀਂ ਵੱਧ ਤੋਂ ਵੱਧ ਕਰੀਏ। ਵੀਰ ਜੀ, ਜੋ ਇਤਫਾਕ ਤੁਹਾਡੇ ਪਿਤਾ ਜੀ ਨੇ ਮੰਗਿਆ ਸੀ ਤੁਹਾਡੇ ਤੋਂ ਵੀ ਮੇਰੇ ਤੋਂ ਬਾਅਦ ਤੁਸੀਂ ਭਰਾਵਾਂ ਨੇ ਇਕੱਠੇ ਰਹਿਣਾ ਔਰ ਇੱਕ ਮੁੱਠੀ 'ਚ ਬੰਨੇ ਰਹਿਣਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਅੱਜ ਵੀ ਭਰਾ ਸਾਰੇ ਇਕੱਠੇ? ਹਾਂਜੀ, ਅੱਜ ਵੀ ਅਸੀਂ ਸਾਰੇ ਭਰਾ ਇਕੱਠੇ ਹਾਂ, ਬਾਬੇ ਦੀ ਕਿਰਪਾ, ਸਾਰੇ ਬਹੁਤ ਜ਼ਿਆਦਾ ਮਾਣ ਕਰਦੇ, ਮਾਣ ਸਤਿਕਾਰ ਆ ਇੱਥੇ ਇਲਾਕੇ ਦੇ ਵਿੱਚ, ਹਾਂਜੀ ਪਿਆਰ ਆ ਸਾਡਾ। ਅਤੇ ਅਸੀਂ ਜੇ ਸਾਨੂੰ ਕਿਸੇ ਨੂੰ ਗਰੀਬ ਪਰਿਵਾਰ ਨੂੰ ਲੋੜ ਪਵੇ ਪੈਲਸ ਦੀ, ਅਸੀਂ ਕਦੇ ਨਹੀਂ ਹੈ ਵੀ ਪਿੱਛੇ ਨਹੀਂ ਹਟਦੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਮਤਲਬ ਸਹਿਯੋਗ ਦੇਈਦਾ। ਵੀਰ ਜੀ, ਕਿਵੇਂ ਤੁਹਾਡੇ ਮਨ ਦੇ ਵਿੱਚ ਇਹ ਫੁਰਨਾ ਹੁੰਦਾ ਵੀ ਜੇ ਪਰਮਾਤਮਾ ਨੇ ਕੋਈ ਚੀਜ਼ ਆਪਾਂ ਨੂੰ ਦਿੱਤੀ, ਭਗਵਾਨ ਨੇ ਸਾਨੂੰ ਇੱਕ ਵਧੀਆ ਪਰਿਵਾਰ ਬਣਾ ਤਾ, ਸਾਰੇ ਭਰਾਵਾਂ ਨੇ NRI ਹੋ ਗਏ, ਨਾਲ ਸਾਰੇ ਵਰਲਡ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਅੱਜ ਇਸ ਪਰਿਵਾਰ ਦਾ ਨਾਮ ਹੋਇਆ, ਕਿਵੇਂ ਤੁਸੀਂ ਸੋਚਿਆ ਵੀ ਅਸੀਂ ਜੇ ਸਾਡਾ ਨਾਮ ਹੋਇਆ ਤਾਂ ਅਸੀਂ ਲੋਕਾਂ ਦੇ ਲਈ, ਪਿੰਡ ਦੇ ਲਈ ਕੁਝ ਕਰੀਏ? ਔਰ ਕੋਈ ਵੀ ਸਾਂਝਾ ਕੰਮ ਹੁੰਦਾ, ਚਾਹੇ ਉਹ ਟੂਰਨਾਮੈਂਟ ਹੋਣ ਜਿਹਦੇ ਨਾਲ ਲੋਕ ਨਸ਼ਿਆਂ ਤੋਂ ਬਚਦੇ ਆ, ਚਾਹੇ ਗੁਰਦੁਆਰਾ ਸਾਹਿਬ ਦਾ ਕੋਈ ਕੰਮ ਹੋਵੇ, ਕਿਵੇਂ ਤੁਸੀਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ? ਵੀਰ ਜੀ, ਬੇਨਤੀ ਇਹ ਆ ਜੋ ਅਸੀਂ ਹਾਂ, ਅਸੀਂ ਲੋਕਾਂ ਦੇ
ਸਦਕੇ ਹਾਂ, ਲੋਕਾਂ ਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ ਪਹੁੰਚੇ ਹਾਂ। ਇਕੱਲਾ ਤਾਂ ਰੁੱਖ ਵੀ ਬੜਾ ਹੁੰਦਾ ਸੀ, ਲੋਕ ਜੋ ਵੀ ਭਾਈਚਾਰਾ, ਗਰੀਬ ਆ ਅਮੀਰ ਆ, ਸਾਰੇ ਆਪਾਂ ਭਰਾ ਹਾਂ, ਠੀਕ ਆ। ਜਿੱਥੇ ਭਾਈਚਾਰਾ ਉੱਥੇ ਪੈਸੇ ਦੀ ਕਾਊਂਟਿੰਗ ਨਹੀਂ ਦੇਖੀ ਜਾਂਦੀ, ਉੱਥੇ ਭਾਈਚਾਰੇ ਨਾਲ ਖੜੀ ਦਾ। ਅਤੇ ਲੋਕਾਂ ਦਾ ਸਦਕੇ ਅੱਜ ਅਸੀਂ ਜੋ ਪੈਲਸ ਆ, ਜੋ ਆ, ਸਾਰਾ ਕੁਛ ਉਹਨਾਂ ਦੀ ਸਦਕਾ, ਉਹਨਾਂ ਦੀ ਦੁਆਵਾਂ ਸਦਕੇ ਅਸੀਂ ਅੱਜ ਅਸੀਂ ਇੱਥੇ ਪਹੁੰਚੇ ਹਾਂ। ਮੰਜ਼ਿਲ ਸਾਨੂੰ ਉਹਨਾਂ ਦੀ, ਉਹਨਾਂ ਸਦਕੇ ਮਿਲੀ ਆ। ਵੀਰ ਜੀ, ਇੱਕ ਇਨਸਾਨ ਹੋਣ ਦੇ ਨਾਤੇ ਲੋਕ ਤੁਹਾਨੂੰ ਪਿਆਰ ਕਰਦੇ ਆ, ਤੁਸੀਂ ਕਿਸੇ ਵੀ ਪਾਰਟੀ ਕੋਈ ਵੀ ਹੋਵੇ, ਹਰੇਕ ਦੇ ਨਾਲ ਤੁਸੀਂ ਪ੍ਰੇਮ ਕਰਦੇ ਹੋ, ਸਤਿਕਾਰ ਕਰਦੇ ਹੋ, ਲੇਕਿਨ ਚੰਗੇ ਇਨਸਾਨ ਹੋਣ ਕਾਰਨ ਜਿਹੜਾ ਤੁਹਾਡੀ ਫੈਮਿਲੀ ਦਾ ਜਿਹੜਾ ਇਕੱਠ ਹੈਗਾ, ਕੋਈ ਵੀ ਬੰਦਾ ਤੁਹਾਡੇ ਤੋਂ ਰਹਿ ਰਿਹਾ ਨਾ ਹੁੰਦਾ, ਤਾਂ ਤੁਸੀਂ ਦਿਮਾਗ 'ਤੇ ਬੋਝ ਪਾ ਲੈਂਦੇ ਵੀ ਨਹੀਂ ਅਗਲੇ ਨੂੰ ਰਹਿ ਦੇਣੀ ਹੈ, ਕਿਵੇਂ ਰਹਿ ਦੇਣੀ ਆ। ਅਗਰ ਅਸੀਂ ਆਪ ਆਪਣਾ, ਚਾਹੇ ਡੀਜ਼ਲ ਖਰਚ ਹੋ ਜਾਵੇ, ਪੈਟਰੋਲ ਖਰਚ ਹੋ ਜਾਵੇ, ਜਾਣਾ ਪੈ ਜਾਵੇ, ਨਾਲ ਵੀ ਜਾਂਦੇ ਹਾਂ, ਤਾਂ ਜਿਵੇਂ ਬਾਪੂ ਜੀ ਨੇ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਲੋਕਾਂ ਦੀ ਸੇਵਾ ਕਰਨੀ ਆ, ਮੈਂ ਉਹੀ ਬੰਦਾ, ਦੇਸੀ ਬੰਦਾ ਜੀ ਤੋਂ ਮੈਂ ਇੰਨਾ ਵੱਡੀ ਤਰੱਕੀ ਕੀਤੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਦੇਖੋ ਜੀ, ਜੋ ਅਸੀਂ ਅੱਜ ਮੇਰੇ ਫਾਦਰ ਸਾਹਿਬ ਸਰ ਗੁਰਦਿਆਲ ਸਿੰਘ ਮਾਨ ਅਤੇ ਮੇਰੇ ਵੱਡੇ ਭਾਈ ਸਾਹਿਬ ਬ੍ਰਦਰ, ਉਹ ਵੀ ਸਾਡੇ ਬਾਪ ਦੇ ਸਮਾਨ, ਉਹਨਾਂ ਦੀ ਰਿਸਪੈਕਟ ਵੀ ਅਸੀਂ ਬਾਪ ਵਾਂਗੂ ਕਰਦੇ ਹਾਂ, ਅਤੇ ਹੋਰ ਸੁਰਿੰਦਰਪਾਲ ਸਿੰਘ ਵੀ ਮੇਰਾ ਬ੍ਰਦਰ, ਰਾਜਵਿੰਦਰ ਸਿੰਘ, ਮਹਿੰਦਰਪਾਲ ਸਿੰਘ, ਸਾਰੇ ਬ੍ਰਦਰ ਸੀ, ਸਾਰੇ ਇਕੱਠੇ, ਦੋ ਸਿਸਟਰਾਂ ਸਾਡੀਆਂ, ਅਤੇ ਵਾਹਿਗੁਰੂ ਦੀ ਪੂਰੀ ਕਿਰਪਾ। ਅਸੀਂ ਅੱਜ ਜੋ ਵੀ ਅੱਜ ਹੈਗੇ ਹਾਂ, ਉਹਦੇ ਮਾਂ ਬਾਪ ਦੀ ਸੇ, ਉਹਨਾਂ ਮਾਂ ਬਾਪ ਦੇ ਸਦਕੇ ਹਾਂ। ਵੀਰ ਜੀ, ਕਿਵੇਂ ਤੁਸੀਂ ਕ੍ਰੀਏਟਿਵਨੈਸ ਲਿਆਉਂਦੇ ਰਹਿੰਦੇ ਹੋ, ਕਿਉਂਕਿ ਖੜਾ ਪਾਣੀ ਨੇ ਤੁਸੀਂ ਤੁਸੀਂ ਪਹਿਲਾਂ 'ਚ ਕੋਈ ਨਾ ਕੋਈ ਚੀਜ਼ ਨਵੀਂ, ਕੋਈ ਕੈਟਰਿੰਗ ਦੇ ਵਿੱਚ ਕੋਈ ਨਵੀਂ ਚੀਜ਼ ਐਡ ਕਰ ਦਿੰਦੇ ਹੋ, ਕਦੋਂ ਕੋਈ ਬੰਦਿਆਂ ਨੇ ਆਉਣਾ ਬਾਹਰੋਂ, ਤਾਂ ਕਿਵੇਂ ਤੁਸੀਂ ਆਪਣਾ ਮਨ, ਕੀ ਤੁਸੀਂ ਨੈੱਟ ਨਾਲ ਜੁੜੇ ਰਹਿੰਦੇ ਹੋ ਕਿ ਤੁਹਾਡੇ ਬਾਹਰਲੇ ਜਿਹੜੇ ਵੀਰ ਹੈਗੇ ਉਹ ਦੱਸ ਦਿੰਦੇ ਬ੍ਰਦਰ ਤੁਹਾਡੇ ਵੀ ਨਹੀਂ ਯਾਰ ਤੁਸੀਂ ਇਹ ਵੀ ਕਰੋ, ਇਹ ਵੀ ਕਰੋ, ਕਿਵੇਂ ਤੁਸੀਂ ਰੋਜ਼, ਮਤਲਬ ਇਹ ਖੜਾ ਪਾਣੀ ਨਹੀਂ ਹੈ, ਪਹਿਲੇ ਤੋਂ ਵਗਦਾ ਪਾਣੀ? ਵੀਰ ਜੀ, ਹੁਣ ਯੋਗ ਜਿਹੜਾ ਬਹੁਤ ਫਾਸਟ ਯੋਗ ਆ, ਹੁਣ ਨੈੱਟਣਾ ਵੀ ਜੁੜਨਾ ਪੈਂਦਾ, ਪਬਲਿਕ ਦੇ ਵਿੱਚ ਵਿਚਰਨਾ ਵੀ ਪੈਂਦਾ, ਪੈਲਸਾਂ ਦੇ ਭਾਈਚਾਰੇ 'ਚ ਵੀ ਜਾਣਾ ਪੈਂਦਾ, ਉਹਦੇ ਵਿੱਚੋਂ ਸਾਰ ਕੁਝ ਨਾ ਕੁਝ ਰੋਜ਼ ਮਿਲਦਾ ਨਵਾਂ ਅੱਜ ਕੱਲ੍ਹ ਹੁਣ ਦਾ ਅਤੇ ਪਹਿਲਾਂ ਦੇ ਯੁੱਗ ਦਾ ਬਹੁਤ ਫਰਕ, ਡੇ ਬਾਈ ਡੇ ਚੇਂਜਿਸ ਆਉਂਦੇ ਰਹਿੰਦੇ ਆ, ਰੋਜ਼ ਇੰਪਰੂਵਮੈਂਟ ਰੋਜ਼ ਹੁੰਦੀ ਆ, ਕੋਈ ਕੈਟਰਿੰਗ ਦਾ ਨਵਾਂ ਆ ਗਿਆ, ਕੋਈ ਡੈਕੋਰੇਸ਼ਨ ਦਾ ਨਵਾਂ ਆ ਗਿਆ, ਇੱਦਾਂ ਕਰਕੇ ਸਿੱਖੀ ਦਾ ਸਾਡੇ ਤੋਂ ਬਹੁਤ ਗਰਾਂ ਬੈਠੇ, ਰਿਸੋਰਟਾਂ ਵਾਲੇ ਬਹੁਤ ਵੱਡੇ ਵੱਡੇ ਸਾਡੇ ਵੀਰ ਬੈਠੇ ਆ। ਵੀਰ ਜੀ, ਇਹਨਾਂ ਦੇ ਵੀਰ ਜਿਹੜੇ ਹੈਗੇ ਉਹ ਉੱਧਰੋਂ ਹੀ ਕੋਈ ਗੱਲ ਹੋਵੇ ਤਾਂ ਉਹ ਉੱਧਰੋਂ ਹੀ ਸੁਨੇਹਾ ਭੇਜ ਦਿੰਦੇ ਆ, ਉਹਨਾਂ ਨੂੰ ਬੜਾ ਮਾਣ ਆ ਵੀ ਮਾਨਕਿਆਂ ਨੂੰ ਅਗਰ ਕਹਿਤਾ ਵੀ ਚਾਹੇ ਉਹ ਕੈਟਰਿੰਗ ਦੀ ਗੱਲ, ਆਪਦੇ ਆਪ ਹੀ ਤੁਸੀਂ ਸਾਰਾ ਅਰੇਂਜਮੈਂਟ ਕਰਾ ਦਿੰਦੇ, ਉਹਦਾ ਆਪਣੇ ਆਪ ਨਾ ਉਹਨੂੰ ਕੋਈ ਰਾਸ਼ਨ ਦੇ ਲਈ ਜਾਣਾ ਪੈਂਦਾ, ਉਹਦਾ ਆ ਕੇ ਹੀਰੋ ਬਣ ਕੇ ਖੜ ਜਾਂਦੇ ਆ ਅਤੇ ਵਿਆਹ ਵੀ ਕਰਕੇ ਆਪਣਾ ਆਰਾਮ ਨਾਲ ਜਾਂ ਪਾਰਟੀ ਕਰਕੇ ਤੁਰ ਜਾਂਦੇ ਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ? ਗੱਲ ਇਹ ਹੋਊਗੀ ਜੀ, ਜਿਹੜੇ ਐੱਨ ਆਰ ਆਈ ਵੀਰ ਆ ਨਾ, ਆਪਾਂ ਹਰ ਬੰਦੇ ਨਾਲ ਕੰਪਰੋਮਾਈਜ਼ ਕਰੀਦਾ, ਐੱਨ ਆਰ ਆਈ ਵੀਰ ਨੂੰ ਇੱਥੇ ਆ ਕੇ ਬੜੀਆਂ ਔਕੜਾਂ ਹੁੰਦੀਆਂ, ਪਰ ਅਸੀਂ ਇਹੋ ਜਿਹੇ ਬੰਦੇ ਹਾਂ, ਪਰ ਉਹਨਾਂ ਬੰਦੇ ਨੂੰ ਇਸ ਹਿਸਾਬ ਨਾਲ ਸੈਟਿਸਫਾਈ ਕਰਾਈਗਾ, ਉਹਨਾਂ ਨੂੰ ਔਕੜਾਂ ਲਈ ਉਹਨਾਂ ਦੇ ਨਾਲ ਖੜੀਦਾ, ਹੈਲਪ ਕਰੀ ਉਹਨਾਂ ਦੀ ਪੂਰੀ। ਐੱਨ ਆਰ ਆਈ ਵੀਰ ਨੂੰ ਬਾਹਰਲੇ ਵਿਦੇਸ਼ਾਂ ਦੇ ਵਿੱਚ ਬਹੁਤ ਔਖਾ ਪੈਸਾ ਅਤੇ ਬੜਾ ਸੰਘਰਸ਼ ਕਰਨਾ ਪੈਂਦਾ, ਉਹਨਾਂ ਨੂੰ ਬੜੀਆਂ ਦਿਲ ਦੇ ਵਿੱਚ ਚਾਰ ਸ਼ਤਰਾਂ ਹੁੰਦੀਆਂ ਵੀ ਆਪਦਾ ਮੇਰਾ ਦੇਸ਼ ਹੋਵੇ, ਮੈਂ ਜਾਵਾਂ ਉੱਥੇ ਸੇਫ ਹੋਵਾਂ, ਬੱਚੇ ਲੈ ਕੇ ਜਾਵਾਂ, ਅਤੇ ਉਹਨਾਂ ਨੇ ਇੱਥੇ ਕੋਈ ਮੈਰਿਜ ਕਰਨੀ ਹੋਵੇ, ਉਹਨਾਂ ਨੂੰ ਬਹੁਤ ਵੱਡੀਆਂ ਟੈਨਸ਼ਨਾਂ ਹੁੰਦੀਆਂ, ਉਹਨਾਂ ਦੇ ਨਾਲ ਜਿੰਨੇ ਜੋਗੇ ਉਹਨੇ ਖੜੀ ਦਾ ਪੂਰਾ ਹੈਲਪ ਕਰੀ ਦੀ, ਕਿਉਂਕਿ ਐੱਨ ਆਰ ਆਈ ਬੰਦੇ ਨੇ ਪ੍ਰਦੇਸ਼ਾਂ ਦੇ ਵਿੱਚ ਬਹੁਤ ਔਖਾ ਪੈਸਾ ਬਣਦਾ, ਬੜਾ ਸੰਘਰਸ਼ ਕਰਨਾ ਪੈਂਦਾ ਉਹਨਾਂ ਨੂੰ। ਉਹਨਾਂ ਨੂੰ ਰਾਈਡ ਦੀ ਲੋੜ ਆਊਗੀ, ਦੇਵਾਂਗੇ, ਹਾਂਜੀ, ਅਤੇ ਹੋਰ ਪ੍ਰੈਸ਼ਰ ਸਫਾ ਜੀ, ਮੈਂ ਜਿਹੜੀ ਟ੍ਰੇਨਿੰਗ ਲਈ ਸੀ ਅਕੂਪਰੇਸ਼ਨ ਦੀ, ਸਿੱਖਿਆ ਕੈਂਪ ਵੀ ਲਾਏ, ਨਾਨਕਸਰ ਵੀ, ਮੰਗਲੇ ਸੰਤਾਂ ਦੇ ਵੀ, ਹੋਰ ਵੀ ਦੋ ਚਾਰ ਜਗ੍ਹਾ, ਹੋਰ ਵੀ ਬਹੁਤ ਆਉਂਦੀ ਜਗ੍ਹਾ ਕੀਤਾ ਕੰਮ, ਬਾਬੇ ਦੀ ਮਿਹਰ ਨਾਲ ਸੇਵਾ ਕਰੀ ਜਾਈਦੀ ਹੈ, ਹੱਥ ਪੈਰ ਕੁੱਟੀ ਜਾਈਦੇ ਆ, ਬਾਬਾ ਰਿਜ਼ਲਟ ਦੇਈ ਜਾਂਦਾ, ਨੇਚਰ ਥਰਪੀ ਕੁਦਰਤੀ ਇਲਾਜ ਇਹਦਾ ਕੋਈ ਸਾਈਡ ਇਫੈਕਟ ਨਹੀਂ, ਜਿਵੇਂ ਧੋਣ 'ਤੇ ਪੱਟਾ ਲੱਗਿਆ ਹੋਵੇ ਜਾਂ ਬੈਕ ਦੀ ਪ੍ਰੋਬਲਮ ਹੋਵੇ, ਕੋਈ ਵੀ ਹੋਵੇ, ਆਪਾਂ ਦਸ ਹਾਜ਼ਰਾ ਕਰ ਦੇਈਦਾ, ਠੀਕ ਹੋ ਜਾਂਦੇ ਆ। ਨੇਚਰ ਥਰਪੀ ਕੁਦਰਤੀ ਇਲਾਜ ਆ, ਇਹ ਚਾਈਨੀ ਥਰਪੀ ਹੈ, ਕੀ ਬਾਡੀ ਦੇ ਵਿੱਚ ਰੂਟਸ ਹੁੰਦੇ, ਰੂਟਾਂ ਦੇ ਹਿਸਾਬ ਨਾਲ ਕਰਦਾ ਤਾਂ ਵਾਹਿਗੁਰੂ ਕਰਦਾ, ਮੈਂ ਤਾਂ ਕੁਛ ਨਹੀਂ ਕਰਦਾ, ਕਰਨ ਵਾਲਾ ਤਾਂ ਉਹੀ ਆ। ਥੈਂਕ ਯੂ ਜੀ।